ਉਮਰ ਤਕਰੀਬਨ ਇਹਨਾਂ ਦੀ 1 ਸਾਲ ਤੋਂ ਲੈ ਕੇ ਕੋਈ 1.5 ਸਾਲ 2 ਸਾਲ ਤੱਕ ਮੁਫਤ ਦੀ ਕੈਟਾਗਰੀ 'ਚ ਖਰੀਦੇ ਗਏ ਨੇ ਜੀ। ਤੇ ਉਹ ਜਨਾਬ weight ਇਹਨਾਂ ਦਾ 100 kg ਲਾਈਵ ਤੋਂ ਲੈ ਕੇ 200 kg तक खरीदारी की। बिस्मिल्लाहिर्रहमानिर्रहीम अस्सलाम वालेकुम व्यूवर्स, मैं गारंटी के साथ कहता हूं कि वच्छा फार्मिंग के बारे में इस तरह की वीडियो आज तक आपने यूट्यूब पर नहीं देखी होगी। हमारी कोशिश होती है कि हम अपने प्यारे व्यूवर्स के लिए मुनफरद अच्छी और फ़ायदेमंद वीडियो लेकर हाज़िर हों। तो आज की वीडियो वच्छा फार्मिंग के बारे में हम आपके खिदमत में लेकर हाज़िर हुए हैं। तो इस भाई से जानेंगे कि 3 माह पहले इन्होंने 60 बच्चों से कारोबार स्टार्ट किया, इसमें मुनाफा कितना है, नुकसान कितना है और इनकी बढ़ोतरी किस तरह जल्दी करवा कर ज़्यादा मुनाफा हासिल किया जा सकता है। तो वीडियो को अख्ताम तक देखिएगा। हम वीडियो के आखिर में आपको कुछ बातें अहम बताने वाले हैं इस कारोबार के बारे में। तो चले आइए प्यारे भाई का इंटरव्यू स्टार्ट करते हैं और आपके साथ मालूमात शेयर करते हैं। वीडियो स्टार्ट करने से पहले एक रिक्वेस्ट कर दूं, हमारे चैनल को लाजमी सब्सक्राइब कर दीजिएगा और कमेंट्स कर दीजिएगा और हमारे फेसबुक पेज को भी लाजमी फॉलो कर लीजिएगा। तो चले आइए वीडियो स्टार्ट करते हैं। अस्सलाम वालेकुम। वालेकुम अस्सलाम रहमतुल्लाह। प्यारे भाई की हाल है? बस ठीक ठाक, शुक्र है अल्लाह ज़्यादा। आप दा की नाम है? मेरा नाम है मियां मून। मियाँ साहब किन्ने अरसे तो वच्छियां दा कारोबार करदे हो पे? तकरीबन 3 कमा दो माशाल्लाह, यानी कि ਤੁਹਾਡਾ ਪਹਿਲਾ ਤਜਰਬਾ ਹੈ जी। ਤੇ ਤੁਹਾਨੂੰ ਵੱਛੇ ਪਾਲਣ ਦਾ ਖਿਆਲ ਕਿੱਥੋਂ ਆਇਆ ਸੀ? बस शौक सी कि अपने फार्म छोटा जिहा बनाइए, जानवर रखिए। बस अल्लाह ताला ने तौफीक दी है तो अपना शौक शुरू किया है। माशाल्लाह। ਤੇ ਇਸ ਟਾਈਮ ਟੋਟਲ ਤੁਹਾਡੇ ਕੋਲ ਕਿੰਨੇ ਬੱਚੇ ਨੇ? मेरे को तकरीबन कोई 60 ਕੁ ਬੱਚੇ ਨੇ। ਤੇ ਸਰ ਤੁਹਾਡਾ ਮੇਨ ਮਕਸਦ ਵੱਛੇ ਪਾਲਣ ਦਾ ਇਹਨਾਂ ਨੂੰ ਈਦ ਉੱਤੇ ਸੇਲ ਕਰਨਾ ਹੈ ਜਾਂ ਕਿ 3 ਮਾਹ ਦੇ ਬਾਅਦ ਸੇਲ ਕਰਨਾ ਹੈ? नहीं फिल फॉर द प्रोग्राम है ही है कि कोई 3 ਕਮਾ ਹੀ ਬਾਅਦ ਚ ਇਨਸ਼ਾਅੱਲਾ ਨੈਕਸਟ ਜਿਹੜਾ ਫਲਾਗ ਹੈ ਉਹ ਦੇਖਾਂਗੇ ਈਦ ਤੱਕ ਲੈ ਕੇ ਜਾਂਦੇ ਆ ਕਿ 3 ਮਾਹ ਤੱਕ ਹੀ ਮਹਦੂਦ ਰੱਖਦੇ ਆ। ਠੀਕ ਹੈ। ਇਹ ਜਿਹੜੇ ਤੁਸੀਂ 60 ਬੱਚੇ ਖਰੀਦੇ ਨੇ ਕਿੰਨੇ ਅਰਸਾ ਪਹਿਲੇ ਖਰੀਦੇ ਨੇ? ਇਹ ਤਕਰੀਬਨ 2 ਮਾਹ 2.5 ਮਾਹ, ਤਕਰੀਬਨ 2 2.5 ਮਾਹ 3 ਮਾਹ ਤੱਕ, 2-3 ਮਸਨ ਡੇਟਾ ਜੇ ਖਰੀਦੇ ਨੇ, ਇੱਕ ਡੇਟ ਚ ਨਹੀਂ ਸਾਰੇ ਖਰੀਦੇ ਗਏ। ਅੱਛਾ, ਯਾਨੀ 2-3 ਦਫਾ ਤੁਸੀਂ ਖਰੀਦੇ ਨੇ। ਤੇ ਹੁਣ ਤੱਕ ਕੋਈ ਬੱਚਾ ਸੇਲ ਵੀ ਕੀਤਾ ਹੈ ਕਿ ਹਲੇ ਕੋਈ ਨਹੀਂ ਸੇਲ ਕੀਤਾ? ਨਹੀਂ, ਸੇਲ ਨਹੀਂ ਅਜੇ ਕੀਤਾ। ਤੇ ਤੁਹਾਡਾ ਜਿਹੜਾ 2-3 ਮਹੀਨੇ ਦਾ ਇਹ ਪ੍ਰੋਸੈਸ ਹੈ ਕਿਹਦਾ ਰਿਹਾ ਹੈ? ਬੱਚਿਆਂ ਦੀ ਕੋਈ ਗਰੋਥ ਅੱਛੀ ਹੋ ਰਹੀ ਹੈ ਕਿ ਤੁਸੀਂ ਕੋਈ ਇਹਨਾਂ ਚੋਂ ਸਮਝਿਆ? ग्रोथ माशाल्लाह हो रही है जानवरों की, लेकिन कोई मौसम ठंडा है जिसकी वजह नाल इन्हां दी उस तरीके नाल ग्रोथ नहीं हो रही जिन्नी को होनी चाहिए सी। ਤੇ ਮੌਸਮ ਕਿਹੜਾ ਬਿਹਤਰ ਹੈ ਇਹਨਾਂ ਦੀ ਗਰੋਥ ਵਾਸਤੇ? ਜਿਹੜੇ ਕੋ ਦੋਸਤ ਕੰਮ ਕਰ ਰਹੇ ਨੇ ਜ਼ਿਆਦਾ ਮੋਸਟਲੀ ਕਹਿ ਰਹੇ ਨੇ ਕਿ ਅਪ੍ਰੈਲ ਮਾਰਚ ਇਹਨਾਂ ਵਾਸਤੇ ਮੌਸਮ ਅੱਗੂ ਜ਼ਿਆਦਾ ਗਰਮੀ ਜ਼ਿਆਦਾ ਅੱਛੀ ਹੈ। अच्छा माशाल्लाह प्यारे भाई, तुसां जेह्ड़े बच्चे खरीदे सन केड़ी मंडी तो खरीदे ते केड़ी जगह तो खरीदे सज? ਇਹ ਪਿਆਰੇ ਭਾਈ 2-3 ਮੰਡੀਆਂ ਤੋਂ ਅਸੀਂ ਵਿਜ਼ਿਟ ਕਰਕੇ ਖਰੀਦਿਆ ਹੈ ਤੇ ਕੁਝ ਗੁਜਰਾਤ ਤੋਂ, ਕੁਝ ਆਪਣੇ ਸਿਆਲਕੋਟ ਤੋਂ ਤੇ ਕੁਝ ਜਨਾਬ ਅਸੀਂ ਹਾਫਜ਼ਾਬਾਦ ਮੰਡੀ ਤੋਂ ਖਰੀਦੇ ਨੇ। अच्छा माशाल्लाह, तुसां 3 मंडियां तो बच्चे खरीदे ने, सार ना बेहतर केड़ी मंडी लगी जितों अच्छे भी मिल गए ते नाले मुनासिब कीमतें मिल गए सज? ਉੱਥੋਂ ਸਰ ਜਿਹੜਾ ਹਾਫਜ਼ਾਬਾਦ ਤੋਂ ਜਿਹੜਾ ਨਾ ਉਹ ਅੱਛੇ ਤਕਰੀਬਨ ਕੀਮਤ ਤੇ ਮਿਲ ਗਏ ਨੇ ਜਾਨਵਰ ਜੀ। अच्छा प्यारे भाई, कुछ लोग कट्टियां दा कारोबार करदे ने जी ते ਉਹਨਾਂ ਨੇ कट्टियां दा कारोबार बेहतर ले, तुहां बच्चे दा कारोबार क्यों चुनिया ते ਤੁਹਾਨੂੰ ਕਿੰਜ ਦਾ ਲੱਗਿਆ ਕਾਰੋਬਾਰ ਇਹ ਵਾਲਾ? ਬੱਚਿਆਂ ਦੀ ਗਰੋਥ ਕਟਿਆਂ ਨਾਲੋਂ ਜਲਦੀ ਹੁੰਦੀ ਹੈ ਕਿਉਂਕਿ ਅਸੀਂ ਸ਼ੁਰੂ ਤੋਂ ਹੀ ਜਾਨਵਰ ਰੱਖੇ ਨੇ ਤੇ ਲੇਕਿਨ ਕੱਟੇ ਜਰਾ ਆਹਿਸਤਾ ਆਹਿਸਤਾ ਜਿਹੜੇ ਨੇ ਗਰੋਥ ਕਰਦੇ ਨੇ, ਬੱਚਿਆਂ ਦੀ ਜ਼ਰਾ ਜਲਦੀ ਗਰੋਥ ਹੋ ਜਾਂਦੀ ਹੈ। ਇਸ ਲਈ ਇਹ ਡਿਸੀਜਨ ਕੀਤਾ ਸੀ ਕਿ ਬੱਚਿਆਂ ਦੀ ਕੋਸ਼ਿਸ਼ ਕੀਤੀ ਜਾਏ, ਬੱਚਿਆਂ ਉੱਤੇ ਹੀ। ਭਾਈ ਜਾਨ, ਤੁਸੀਂ ਆਪਣੀ ਖਰੀਦਦਾਰੀ ਦੇ ਮੁਤਲਕ ਦੱਸੋ ਕਿ ਤੁਸੀਂ ਵੱਛੇ ਕਿਹੜੀ ਉਮਰ, ਕਿਹੜੇ ਵਜ਼ਨ ਦੇ ਤੇ ਕਿਹੜੇ ਹਿਸਾਬ ਨਾਲ ਲਏ ਸਨ? ਉਮਰ ਤਕਰੀਬਨ ਇਹਨਾਂ ਦੀ 1 ਸਾਲ ਤੋਂ ਲੈ ਕੇ ਕੋਈ 1.5 ਸਾਲ 2 ਸਾਲ ਤੱਕ ਮੁਫਤ ਦੀ ਕੈਟਾਗਰੀ 'ਚ ਖਰੀਦੇ ਗਏ ਨੇ ਜੀ। ਤੇ ਉਹ ਜਨਾਬ weight ਇਹਨਾਂ ਦਾ 100 kg ਲਾਈਵ ਤੋਂ ਲੈ ਕੇ 200 kg ਤੱਕ ਖਰੀਦਦਾਰੀ ਕੀਤੀ ਗਈ ਹੈ। ਜਿਹੜੇ ਬੱਚੇ ਦਾ ਲਾਈਵ weight 100 kg ਹੈ ਉਹਦੀ ਕਿੰਨੀ ਕੁ ਕੀਮਤ ਹੁੰਦੀ ਹੈ ਤੇ ਜਿਹੜੇ ਬੱਚੇ ਦਾ weight 200 kg ਹੈ ਉਹਦੀ ਕਿੰਨੀ ਕੀਮਤ ਹੁੰਦੀ ਹੈ? ਮੇਰਾ ਫਸਟ ਐਕਸਪੀਰੀਅੰਸ ਹੈ ਜ਼ਿਆਦਾ ਤੇ ਮੈਂ ਇਹਦੇ ਮੁਤਲਕ ਨੌਲੇਜ ਨਹੀਂ। ਇੱਕ ਦੋਸਤ ਹਨ ਪ੍ਰੋਫੈਸ਼ਨਲ ਹੈ ਕੰਮ ਕਰਦੇ, ਮੈਂ ਉਹਨਾਂ ਦੇ ਹੈਲਪ ਲਈ ਸੀ ਤੇ ਉਹਨਾਂ ਨੂੰ ਨਾਲ ਖੜਿਆ ਸੀ ਮੰਡੀ ਖਰੀਦਦਾਰੀ ਵਾਸਤੇ।
ਅੱਛਾ ਜੀ। ਤੇ ਕੀ ਰੇਟ ਦੇ ਮਤਲਬ ਕੋਈ ਦੱਸੋ ਨਾ ਕਿ ਤੁਹਾਨੂੰ ਕਿਹੜੇ ਹਿਸਾਬ ਨਾਲ ਮਿਲੇ ਸਨ? ਮੈਕਸਿਮਮ 30-35 ਹਜ਼ਾਰ ਤੋਂ ਲੈ ਕੇ 50,000 60,000 ਤੱਕ ਜਿਹੜੀ ਇਹਨਾਂ ਖਰੀਦਦਾਰੀ ਹੋਈ ਹੈ ਜਾਨਵਰਾਂ ਦੀ। ਅੱਛਾ ਪਿਆਰੇ ਭਾਈ ਇੱਕ ਗੱਲ ਦੱਸ ਦੋ ਕਿ ਅਗਰ ਕੋਈ ਬੰਦਾ ਬੱਚਾ ਖਰੀਦਣ ਜਾਂਦਾ ਵੇ ਜੀ। ਉਹਨੂੰ ਕਿੰਨੀ ਉਮਰ ਦਾ ਬੱਚਾ ਲੈਣਾ ਚਾਹੀਦਾ ਵੇ ਜਿਹੜੀ ਅੱਛੀ ਬੜੋਤਰੀ ਕਰੇ? ਉਹ ਕਮ ਸੇ ਕਮ 200 kg ਲਾਈਵ weight ਜਿਹੜਾ ਖਰੀਦੇਗਾ ਨਾ ਉਹ ਹੀ ਇਸ ਫੀਲਡ 'ਚ ਜ਼ਿਆਦਾ ਕਾਮਯਾਬ ਹੋਏਗਾ। ਹੂੰ। ਜਿਹੜਾ 200 kg ਤੋਂ ਛੋਟੇ weight ਦਾ ਜਾਨਵਰ ਹੈ ਨਾ ਉਹ ਇੰਨਾ ਜ਼ਿਆਦਾ ਜਲਦੀ ਗਰੋਥ ਨਹੀਂ ਕਰੇਗਾ ਕਿਉਂਕਿ ਉਹਦਾ ਸਟਰਕਚਰ ਛੋਟਾ ਹੁੰਦਾ ਹੈ, ਉਹਨੂੰ ਵਧਣ ਲੱਗਿਆ ਵੀ ਕਾਫੀ ਸਾਰਾ ਟਾਈਮ ਤੇ ਕਾਫੀ ਸਾਰੀ ਮਿਹਨਤ ਦੀ ਜ਼ਰੂਰਤ ਹੁੰਦੀ ਹੈ। ਤੇ ਕਿਹੜੀ ਨਸਲ ਸਭ ਤੋਂ ਅੱਛੀ ਗਰੋਥ ਵਿੱਚ ਅੱਛੀ ਹੈ? ਗਰੋਥ ਵਾਸਤੇ ਸਾਹੀਵਾਲ ਨਸਲ ਜ਼ਿਆਦਾ ਅੱਛੀ ਹੈ। ਉਹ ਦੇਖਿਆ ਕਿ ਜ਼ਿਆਦਾ ਜਿਹੜੇ ਨੇ ਨਾ ਉਹ ਆਪਣਾ weight ਜ਼ਿਆਦਾ ਕਰਦੇ ਨੇ। ਤੇ ਤੁਹਾਡੇ ਕੋਲ ਸਰ ਕਿਹੜੀ ਕਿਹੜੀ ਨਸਲ ਦੇ ਬੱਚੇ ਮੌਜੂਦ ਨੇ? ਮੇਰੇ ਕੋਲ 2-3 ਕਿਸਮ ਦੇ ਨੇ, ਵਲੈਤੀ ਵੀ ਨੇ, ਸਾਹੀਵਾਲ ਨਸਲ ਦੇ ਵੀ ਨੇ, ਮਿਕਸ ਵੀ ਨੇ, ਫਰੀਜ਼ਨ ਵੀ ਨੇ, ਮਸਲ 2-3 ਕੈਟਾਗਰੀ ਦੇ ਖਰੀਦੇ ਗਏ ਨੇ ਜਾਨਵਰ। ਅੱਛਾ ਪਿਆਰੇ ਭਾਈ ਕੁਝ ਲੋਕ ਵੱਛੇ ਲਿਆ ਕੇ ਈਦ ਤੇ ਸੇਲ ਕਰਦੇ ਨੇ, ਤੁਸੀਂ 3 ਮਹੀਨਿਆਂ ਬਾਅਦ ਸੇਲ ਕਰਨੇ ਨੇ, ਇਹਦੀ ਕੋਈ ਖਾਸ ਵਜ੍ਹਾ? ਬਸ ਨॉलेज ਹੀ ਆਪਣੇ ਨॉलेज ਵਾਸਤੇ, ਆਪਣੇ ਐਕਸਪੀਰੀਅੰਸ ਵਾਸਤੇ ਕਿ ਅਗਰ 3 ਮਾਹ ਦੇ ਵਿੱਚ ਸਾਨੂੰ ਇਹਦਾ ਪ੍ਰੈਕਟਿਸ ਅੱਛੀ ਰਹਿੰਦੀ ਹੈ, ਸਾਨੂੰ ਕੋਈ ਇਨਕਮ ਅੱਛੀ ਆਂਦੀ ਹੈ ਤੇ ਫਿਰ ਇਨਸ਼ਾਅੱਲਾ ਅਸੀਂ ਹੋ ਸਕਦਾ ਹੈ ਕਿ ਅਗਲਾ ਜਿਹੜਾ ਫਲਾ ਕੇ ਅਸੀਂ ਸਾਲ ਤੱਕ ਲੈ ਜਾਈਏ। ਅੱਛਾ ਮਾਸ਼ਾਅੱਲਾ ਕੁਝ ਲੋਕ ਪੁਰਾਣਾ ਕਾਰੋਬਾਰ ਕਰ ਰਹੇ ਨੇ, ਤੁਹਾਨੂੰ ਜੇ 3 ਮਾਹ ਕਾਰੋਬਾਰ ਕਰਦੇ ਹੋਏ ਨੇ, 3 ਮਹੀਨਿਆਂ ਦੇ ਵਿੱਚ ਤੁਸੀਂ ਇਹਨਾਂ ਤੋਂ ਕੀ ਸਿੱਖਿਆ ਤੇ ਕਿਹੜੀ ਨੁਕਸਾਨ ਹੋਇਆ ਤੇ ਕਿਹੜਾ ਫਾਇਦਾ ਤੁਹਾਨੂੰ ਹੁੰਦਾ ਹੋਇਆ? ਨੁਕਸਾਨ ਤੇ ਕੋਈ ਵੀ ਨਹੀਂ ਹੋਇਆ, ਬਸ ਇਨਵੈਸਟਮੈਂਟ ਇਹ ਜਿਹੜੀ ਕੀਤੀ ਹੈ ਤੇ ਜਾਂ ਜਾਨਵਰਾਂ ਤੇ ਖਰੀਦਦਾਰੀ ਤੇ ਜਿਹੜਾ ਹੈ ਵੈਸੇ ਇਹ ਸ਼ੌਕ ਕਾਫੀ ਮਹਿੰਗਾ ਹੈ। ਇਹ ਜਾਨਵਰ ਜਿਹੜੇ ਨੇ ਕਾਫੀ ਜ਼ਿਆਦਾ ਜਿਹੜੇ ਨੇ ਕਾਸਟਿੰਗ ਕੰਮ ਹੈ, ਇਹਨਾਂ ਦੀ ਫੀਡ, ਇਹਨਾਂ ਦੀ ਖੁਰਾਕ ਵਗੈਰਾ ਜਿਹੜੀ ਹੈ, ਇਹਨਾਂ ਦੇ ਉੱਤੇ ਜਿਹੜਾ ਖਰਚਾ ਆਉਂਦਾ ਹੈ ਕਾਫੀ ਮਹਿੰਗਾ ਹੈ। ਅੱਗੋਂ ਦੇਖੋ ਇਨਸ਼ਾਅੱਲਾ ਅੱਲਾਹ ਤਾਲਾ ਬਿਹਤਰ ਕਰੇਗਾ। ਇਨਸ਼ਾਅੱਲਾ ਸਰ ਅੱਲਾਹ ਪਾਕ ਬਰਕਤ ਅਤਾ ਫਰਮਾਏ। ਆਮੀਨ। ਤੁਸੀਂ ਇਹ ਦੱਸੋ ਕਿ ਤੁਸੀਂ ਇਹਨਾਂ ਦੀ ਤਿਆਰੀ ਕਿੰਜ ਕਰਦੇ ਹੋ ਪਏ, ਇਹਨਾਂ ਦੀ ਕਿੰਜ ਸੇਵਾ ਕਰਦੇ ਹੋ, ਕੀ ਇਹਨਾਂ ਨੂੰ ਖਿਲਾਉਂਦੇ ਪਿਲਾਉਂਦੇ ਹੋ? ਇਹਨਾਂ ਨੂੰ ਜਨਾਬ ਇਹਨਾਂ ਨੂੰ ਖੁਸ਼ਕ ਚਾਰਾ ਤੇ ਫੀਡ ਜਿਹੜੀ ਹੈ ਨਾ ਉਹ ਜਨਾਬ ਮੈਕਸਮ ਦੀ ਉਹ ਅਸੀਂ ਇਹਨਾਂ ਨੂੰ ਖਿਲਾ ਰਹੇ ਆ। ਖੁਸ਼ਕ ਚਾਰੇ ਵਿੱਚ ਤੂੜੀ ਹੈ ਜਾਂ ਕਿ ਪਰਾਲੀ ਹੈ? ਨਹੀਂ, ਤੂੜੀ ਹੈ। ਇਹ ਰੋਜ਼ਾਨਾ ਦੀ ਇੱਕ ਬੱਚੇ ਨੂੰ ਕਿੰਨੀ ਤੂੜੀ ਤੇ ਕਿੰਨਾ ਵੰਡਾ ਖਿਲਾਉਂਦੇ ਹੋ ਤੁਸੀਂ? ਅਜੇ ਫਸਟ ਟਾਈਮ ਤੇ ਅਸੀਂ ਪਹਿਲੇ ਮਾਹ ਤੇ 1 kg ਅਸੀਂ ਫੀ ਜਾਨਵਰ ਨੂੰ ਖਵਾ ਰਹੇ ਸਾਂ। ਇਹ ਵੰਡਾ ਤੇ ਇਹ ਸਵੇਰ ਸ਼ਾਮ ਅੱਧਾ ਕਿਲੋ ਕੀ? ਨਹੀਂ, 1 ਕਿਲੋ ਸਵੇਰ ਤੇ 1 ਕਿਲੋ ਸ਼ਾਮ ਨੂੰ, ਯਾਨੀ ਰੋਜ਼ਾਨਾ ਦਾ 2 ਕਿਲੋ। ਹਾਂਜੀ। ਤੇ ਹੁਣ ਅਸੀਂ ਜਿਹੜਾ ਨਾ 1.5 ਕਿਲੋ ਕਰ ਦਿੱਤਾ ਹੈ ਕਿ 1.5 ਕਿਲੋ ਸਵੇਰ ਇੱਕ ਜਾਨਵਰ ਨੂੰ ਤੇ 1.5 ਕਿਲੋ ਸ਼ਾਮ ਨੂੰ ਅਸੀਂ ਜਾਨਵਰ ਨੂੰ ਨਾ ਖਿਲਾ ਰਹੇ ਹਾਂ। ਤੇ ਤੂੜੀ ਰੋਜ਼ਾਨਾ ਦੀ ਕਿੰਨੀ? ਤੂੜੀ ਤਕਰੀਬਨ ਜਿਹੜੀ ਹੈ ਨਾ 3 kg 2.5-3 kg ਜਿਹੜੀ ਹੈ ਨਾ ਫੀ ਜਾਨਵਰ ਤਕਰੀਬਨ ਇਹ ਖਾ ਹੀ ਲੈਂਦਾ। ਅੱਛਾ ਮਾਸ਼ਾਅੱਲਾ ਪਿਆਰੇ ਭਾਈ 60 ਜਾਨਵਰ ਜਿਹੜੇ ਤੁਸੀਂ ਰੱਖੇ ਨੇ ਇਹਨਾਂ ਦਾ ਰੋਜ਼ਾਨਾ ਤੇਰਾ ਕਿੰਨਾ ਖਰਚਾ ਹੋ ਰਿਹਾ ਅੱਜ ਕੱਲ? 60 ਜਾਨਵਰ ਦਾ ਪਹਿਲੇ ਤੇ ਤੂੜੀ ਐਡੀ ਮਹਿੰਗੀ ਨਹੀਂ ਸੀ, ਅੱਜ ਕੱਲ ਮੈਕਸਿਮਮ 8,000 ਰੁਪਏ ਡੇਲੀ ਦਾ ਖਰਚਾ ਹੈ ਜਾਨਵਰਾਂ ਦਾ। ਠੀਕ ਹੈ ਜੀ। ਅੱਛਾ ਬਾਈ ਜਾਨੀ ਕਿ ਸਾਨੂੰ ਪਤਾ ਹੈ ਕੱਟਿਆਂ ਨੂੰ ਠੰਡ ਇਹਨਾਂ ਦੀ ਨਿਸਬਤ ਘੱਟ ਲੱਗਦੀ ਹੈ, ਇਹਨਾਂ ਨੂੰ ਠੰਡ ਜ਼ਿਆਦਾ ਲੱਗਦੀ ਹੈ, ਠੰਡ ਤੋਂ ਬਚਾਓ ਵਾਸਤੇ ਕਿਹੜੇ ਇਹਤਿਆਤੀ ਤਦਾਬੀਰ ਕੀਤੀਆਂ ਨੇ? ਇਹਤਿਆਤੀ ਤਦਾਬੀਰ ਇਹ ਨੇ ਕਿ ਇਹਨਾਂ ਵਾਸਤੇ ਆ ਸ਼ੈੱਡ ਵਗੈਰਾ ਬਣਾਇਆ ਹੈ, ਅੱਗੇ ਤਰਪਾਲਾਂ ਵਗੈਰਾ ਦਾ ਇੰਤਜ਼ਾਮ ਕੀਤਾ ਹੈ, ਪਾਣੀ 2 ਟਾਈਮ ਤਾਜ਼ਾ ਇਹਨਾਂ ਨੂੰ ਪਿਲਾਣਾ ਹੈ, ਔਰ ਖੁਸ਼ਕ ਚਾਰਾ ਜਾਂ ਜਿਹੜੀ ਇਹਨਾਂ ਦੇ ਕੋਈ ਮੈਡੀਸਨ ਵਗੈਰਾ ਹੈ, ਇਹਨਾਂ ਦੇ ਜਿਹੜੇ ਇੰਜੈਕਸ਼ਨ ਵਗੈਰਾ ਨੇ ਉਹ ਹੀ ਜ਼ਰਾ ਇਹਨਾਂ ਦੀ ਸੇਫਟੀ ਹੈ। ਅੱਛਾ 3 ਮਾਹ ਤੋਂ ਮਾਸ਼ਾਅੱਲਾ ਤੁਸੀਂ ਤੂੜੀ ਤੇ ਵੰਡਾ ਵੀ ਨਾ ਇਸਤੇਮਾਲ ਕਰਵਾ ਰਹੇ ਹੋ ਤੇ ਨਾਲ ਚਾਰਾ ਵੀ ਇਸਤੇਮਾਲ ਕਰਵਾ ਰਹੇ ਹੋ? ਨਹੀਂ, ਚਾਰਾ ਨਹੀਂ ਇਸਤੇਮਾਲ ਕਰ। ਅੱਛਾ ਇਹਦੀ ਕੀ ਖਾਸ ਵਜ੍ਹਾ ਬੜੋਤਰੀ ਜ਼ਿਆਦਾ ਇਹਦੇ ਨਾਲ ਹੁੰਦੀ ਹੈ ਕਿ ਜਾਂ ਸਬਜ਼ ਚਾਰੇ ਨਾਲ ਹੁੰਦੀ ਹੈ? ਸਬਜ਼ ਚਾਰਾ ਵੀ ਉਹਦੇ ਵਾਸਤੇ ਤੇ ਜਗ੍ਹਾ ਤੁਹਾਡੇ ਕੋਲ ਅਵੇਲੇਬਲ ਹੋਏ ਜ਼ਿਆਦਾ, ਤੁਹਾਡੇ ਕੋਲ ਜ਼ਮੀਨ ਜ਼ਿਆਦਾ ਆਪਣੀ ਹੈ ਤੇ ਫਿਰ ਤੁਸੀਂ ਸਬਜ਼ ਚਾਰਾ ਵੀ ਵਿੱਚ ਐਡ ਕਰ ਸਕਦੇ ਹੋ। ਲਿਹਾਜ਼ਾ ਜਗ੍ਹਾ ਦੀ ਵੀ ਕੋਈ ਕਿੱਲਤ ਹੈ, ਉਹਦੀ ਵਜ੍ਹਾ ਨਾਲ ਜਿਹੜਾ ਨਾ ਅਸੀਂ ਫਿਰ ਉਹਨੂੰ ਸਭ ਖੁਸ਼ਕ ਚਾਰੇ ਤੇ ਜਿਹੜਾ ਨਾ ਉਹਨਾਂ ਨੂੰ ਰੱਖਿਆ। ਲੇਕਿਨ ਜ਼ਿਆਦਾ ਜਿਹੜੇ ਵੀ ਦੋਸਤ ਅਹਿਬਾਬ ਕੰਮ ਕਰਦੇ ਨੇ ਉਹਨਾਂ ਦਾ ਇਹ ਹੀ ਮਸ਼ਵਰਾ ਹੁੰਦਾ ਹੈ ਕਿ ਤੁਸੀਂ ਜਿਹੜਾ ਨਾ ਖੁਸ਼ਕ ਚਾਰਾ ਜਿਹੜਾ ਨਾ ਜ਼ਿਆਦਾ ਬੈਸਟ ਹੈ। ਕੁਝ ਲੋਕਾਂ ਨੇ ਸ਼ੈੱਡ ਜਿਹੜਾ ਉਹ ਲੈਂਟਰ ਪਾਕ ਬਣਾਇਆ ਨਾ, ਤੁਹਾਡਾ ਸ਼ੈੱਡ ਮੁਨਫਰਦ ਹੈ, ਇਹਦੀ ਕੀ ਖਾਸ ਵਜ੍ਹਾ? ਇਹਦੀ ਥੋੜਾ ਜਿਹਾ ਗਰਮੀ ਸਰਦੀ ਦੇ ਵਿੱਚ ਤਾਂ ਥੋੜੀ ਜੀ ਠੀਕ ਹੈ, ਸੇਫ ਹੈ, ਲੇਕਿਨ ਗਰਮੀ ਦੇ ਵਿੱਚ ਜਿਹੜੇ ਦੂਸਰੇ ਸ਼ੈੱਡ ਹੁੰਦੇ ਨੇ ਨਾ ਉਹ ਪੱਕੇ, ਉਹ ਜਿਹੜੇ ਨੇ ਜ਼ਿਆਦਾ ਹੀਟ ਦਾ ਸਬਬ ਪੈਦਾ ਕਰਦੇ ਨੇ। ਇਹ ਜਿਹੜੀ ਮਿੱਟੀ ਵਾਲਾ ਹੈ ਨਾ ਜਾਂ ਬਾਂਸਾਂ ਵਾਲਾ ਜਿਹੜਾ ਪ੍ਰੋਗਰਾਮ ਅਸਾਂ ਸੋਚਿਆ ਹੈ, ਇਹ ਜਿਹੜਾ ਨਾ ਕਿ ਗਰਮੀ ਨੂੰ ਜਾ ਕੇ ਨਾ ਜ਼ਿਆਦਾ ਠੰਡਕ ਥੋੜੀ ਦੇਗਾ, ਜ਼ਿਆਦਾ ਹੀਟ ਨਹੀਂ ਕਰੇਗਾ। ਇਹ ਸਾਡਾ ਜ਼ੇਨ ਸੀ।
ਅੱਛਾ ਭਾਈ ਜਾਨ, ਜਦੋਂ ਤੁਸੀਂ ਜਾਨਵਰ ਖਰੀਦਦੇ ਹੋ ਜੀ ਇਲਾਕਾ ਚੇਂਜ ਹੁੰਦਾ ਹੈ, ਯਾਨੀ ਇੱਕ ਇਲਾਕੇ ਚੋਂ ਮਾਲ ਦੂਸਰੇ ਇਲਾਕੇ 'ਚ ਲੈ ਕੇ ਜਾਣਾ ਹੁੰਦਾ ਹੈ। ਜੀ ਪਾਣੀ ਦੀ ਤਬਦੀਲੀ ਦੀ ਵਜ੍ਹਾ ਤੋਂ ਵੀ ਜਾਨਵਰ ਜ਼ਾਇਆ ਹੁੰਦਾ, ਨੁਕਸਾਨ ਹੁੰਦਾ ਹੈ। ਜੀ ਤੁਸੀਂ ਜਦੋਂ ਮੰਡੀ 'ਚੋਂ ਲੈ ਕੇ ਆਏ ਹੋ ਤੇ ਨੁਕਸਾਨ ਤੋਂ ਬਚਣ ਵਾਸਤੇ ਕੀ ਕੀਤਾ ਹੈ? ਇਹਨਾਂ ਨੂੰ ਕੋਈ 4-5 ਘੰਟੇ ਸਫ਼ਰ ਤੋਂ ਬਾਅਦ ਇੱਥੇ ਪਹੁੰਚਣ ਤੋਂ ਬਾਅਦ ਇਹਨਾਂ ਨੂੰ ਪਾਣੀ ਤੋਂ ਪਰਹੇਜ਼ ਕਰਵਾਇਆ ਸੀ, ਪਾਣੀ ਨਹੀਂ ਪਿਲਾਇਆ। ਜੀ। ਫਿਰ ਇਹਨਾਂ ਨੂੰ ਪਿਆਜ਼ ਵਗੈਰਾ, ਸਬਜ਼ ਮਿਰਚਾਂ ਉਹਨਾਂ ਨੂੰ ਖਿਲਾਈਆਂ ਸਨ ਤੇ ਥੋੜਾ ਸਾਰਾ ਚਾਰਾ ਬਿਲਕੁਲ ਖਿਲਾਇਆ ਸੀ। ਉਸ ਤੋਂ ਬਾਅਦ ਜਿਹੜਾ ਥੋੜਾ ਵਕਫਾ ਪਾ ਕੇ ਤੇ ਫਿਰ ਇਹਨਾਂ ਨੂੰ ਜਿਹੜਾ ਨਾ ਆਸਤਾ ਰੂਟੀਨ ਤੇ ਲਿਆਂਦਾ ਸੀ। ਰੂਟੀਨ ਤੇ ਫਿਰ ਆ ਗਏ ਸਨ। ਹਾਂ ਜੀ, ਇਨਸ਼ਾਅੱਲਾ। ਤੇ ਇਸ ਤੋਂ ਇਲਾਵਾ ਕੋਈ ਵੈਕਸੀਨ ਜਾਂ ਡਿਵਰਮਿੰਗ ਵਗੈਰਾ ਵੀ ਕਰਾਈ ਹੈ? ਹਾਂ ਜੀ ਬਿਲਕੁਲ, ਡਿਵਰਮਿੰਗ ਵਗੈਰਾ ਮੈਂ 2 ਦਫਾ ਕੀਤੀ ਹੈ। ਇਹ ਖੁਦ ਕੀਤੀ ਹੈ? ਡਾਕਟਰ ਸਾਹਿਬ ਕੋਲ ਕਰਵਾਈ ਹੈ। ਤੇ ਹਫਾਜ਼ਤੀ ਟੀਕੇ ਜਿਹੜੇ ਨੇ ਨਾ ਇਹਨਾਂ ਦੇ ਜਿਹੜੇ ਨੇ ਮੂੰਹਕੌਰ ਵਗੈਰਾ ਦੇ ਲਗਵਾਏ ਨੇ, ਤੇ ਉਹ ਡਾਕਟਰ ਸਾਹਿਬ ਨਾਲ ਮਸ਼ਵਰਾ ਚੱਲਦਾ ਪਿਆ। ਉਹ ਜਿਹੜਾ ਨਾ ਦੂਸਰੇ ਜਿਹੜੇ ਨੇ ਜਿਹੜੀਆਂ ਜ਼ਰੂਰੀਆਤ ਦੀ ਜ਼ਿੰਦਗੀ ਦੀਆਂ ਜਿਹੜੀਆਂ ਜ਼ਰੂਰੀ ਮੈਡੀਸਨ ਨੇ ਜੀ, ਉਹ ਇਨਸ਼ਾਅੱਲਾ ਉਹ ਵੀ ਇਹਨਾਂ ਨੂੰ ਲਗਵਾਵਾਂਗੇ। ਅੱਛਾ, ਤੇ ਇਸ ਤੋਂ ਇਲਾਵਾ ਕੋਈ ਆਮ ਰੂਟੀਨ 'ਚ ਮਿਰਚ ਮਸਾਲਾ ਵੀ ਇਹਨਾਂ ਨੂੰ ਦਿੰਦੇ ਹੋ? ਹਾਂ ਜੀ ਬਿਲਕੁਲ, ਇਹਨਾਂ ਨੂੰ ਪਿਆਜ਼ ਹਫਤੇ 'ਚ 1-2 ਦਫਾ ਜ਼ਰੂਰ ਇਹਨਾਂ ਨੂੰ ਕੱਟ ਕੇ ਸਬਜ਼ ਮਿਰਚਾਂ ਤੋਂ ਜਿਹੜਾ ਕੋ ਮਿਕਸ ਮਸਾਲਾ ਹੁੰਦਾ ਉਹ ਵੀ ਫੀਡ ਦੇ ਵਿੱਚ ਥੋੜਾ ਜਿਹਾ ਐਡ ਕਰੀਦਾ, ਤੇ ਜ਼ਰਾ ਇਹਨਾਂ ਦਾ ਨਿਜ਼ਾਮ ਜ਼ਰਾ ਅੱਛੇ ਤਰੀਕੇ ਨਾਲ ਕੰਮ ਕਰੇ ਤੇ ਆਪਣੀ ਗਰੋਥ ਜ਼ਿਆਦਾ ਕਰਨ। ਤੇ ਜਿਹੜੇ ਬੱਚੇ ਗਰੋਥ ਨਹੀਂ ਕਰਦੇ, ਉਹਨਾਂ ਦੀ ਬੜ੍ਹੋਤਰੀ ਨਹੀਂ ਹੁੰਦੀ, ਜੀ ਉਹਨਾਂ ਦਾ ਫਿਰ ਕੀ ਕੋਈ ਇਲਾਜ ਕਰਦੇ ਹੋ? ਕੀ ਉਹਨਾਂ ਨੂੰ ਖਿਲਾਉਂਦੇ ਹੋ? प्यारे भाई ਜ਼ਾਹਿਰ ਬਾਤ ਹੈ, अगर वो जानवर ज़्यादा बढ़ोतरी नहीं करेगा तो नुकसान ਦੇ ਵਿੱਚ ਹੀ ਰਹੇਗਾ, ਤੇ ਨੁਕਸਾਨ 'ਚ ਰਹੇਗਾ ਤੇ ਮਾਲਕ ਫਿਰ ਜਿਹੜਾ ਹੈ ਉਹ ਫਿਰ ਨੁਕਸਾਨ 'ਚ ਹੀ ਰਹੇਗਾ। ਲਿਹਾਜ਼ਾ ਜਾਨਵਰਾਂ ਦੀ ਪਰਵਰਿਸ਼ ਜਿਹੜੀ ਹੈ ਇਹ ਬਿਲਕੁਲ ਬੜੇ, ਜਿਸ ਤਰ੍ਹਾਂ ਬੱਚੇ ਆਪਣਿਆਂ ਨੂੰ ਖਿਆਲ ਰੱਖਦੇ ਹੋ ਮੌਸਮ ਦਾ, ਇਹਨਾਂ ਦੇ ਖਾਣ ਪੀਣ ਦਾ, ਇਹਨਾਂ ਦੇ ਮਜ਼ਾਜ ਦਾ, ਇਸ ਤਰ੍ਹਾਂ ਹੀ ਜਾਨਵਰਾਂ ਦੇ ਮਜ਼ਾਜ ਦਾ ਵੀ ਖਿਆਲ ਰੱਖਣਾ ਪੈਂਦਾ। ਮਾਸ਼ਾਅੱਲਾ, ਤੁਹਾਡੇ ਕੋਲ ਇਸ ਟਾਈਮ 60 ਜਾਨਵਰ ਨੇ, ਨਾ ਤੁਸੀਂ ਕੋਈ ਟੈਗਿੰਗ ਕੀਤੀ ਏ। ਜੀ ਤੁਸੀਂ ਕਿੰਜ ਅੰਦਾਜ਼ਾ ਲਗਾਉਂਦੇ ਹੋ ਕਿ ਇਹ ਜਾਨਵਰ ਗਰੋਥ ਕਰਦੇ ਨੇ ਪਏ? ਕੋਈ ਇਹਨਾਂ ਦਾ ਵਜ਼ਨ ਵਗੈਰਾ ਕਰਦੇ ਹੋ? ਵਜ਼ਨ ਵਗੈਰਾ ਤੇ ਬਸ ਉਹ ਥੋੜਾ ਜਿਹਾ ਮੇਰਾ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ, ਉਹ ਜੋ ਹੀ ਇਨਸ਼ਾਅੱਲਾ ਕੰਪਲੀਟ ਹੋ ਜਾਂਦਾ ਫਿਰ ਇਹਨਾਂ ਦਾ ਪ੍ਰੋਪਰ weight ਵੀ ਹੋਏਗਾ। ਲੇਕਿਨ ਇਨਸ਼ਾਅੱਲਾ ਮੈਂ ਖਰੀਦਦੇ ਨੇ, ਮੈਂ 24 ਘੰਟੇ ਜਾਨਵਰਾਂ ਦੇ ਵਿੱਚ ਰਹਿਣਾ ਵਾ। ਮੇਰੀ ਨਜ਼ਰ ਦੱਸ ਰਹੀ ਹੈ ਕਿ ਮੈਂ ਦੇਖ ਰਿਹਾ ਹਾਂ ਕਿ ਜਾਨਵਰ ਮਾਸ਼ਾਅੱਲਾ ਮੇਰੇ ਗਰੋਥ ਵਿੱਚ ਨੇ। ਮਾਸ਼ਾਅੱਲਾ। ਤੇ ਸਰ, ਤੁਸੀਂ ਇਹਨਾਂ ਦਾ ਜਿਹੜਾ ਫਰੋਖਤ ਕਰਨ ਦਾ ਹੈ, ਉਹ ਕੀ ਕੋਈ ਸੋਚਿਆ? ਫਰੋਖਤ ਕਿੱਥੇ ਕਰੋ ਦੇ? ਸਲਾਟਰ ਹਾਊਸ ਤੇ ਕਰੋ ਦੇ ਜਾਂ ਕਿ ਆਪਣੇ ਇਲਾਕੇ 'ਚ ਕਰੋ ਦੇ? ਸਰ ਇਹ ਤੇ ਫਾਈਨਲ ਨਹੀਂ ਕੀਤਾ, ਤੇ ਇਨਸ਼ਾਅੱਲਾ ਪ੍ਰੋਗਰਾਮ ਦੇਖੋ ਜਿਹੜਾ ਵੀ ਕੋਈ ਬੈਸਟ ਰੇਟ ਮੁਹੱਈਆ ਹੋ ਗਿਆ ਸਲਾਟਰ ਹਾਊਸ ਤੇ ਹੋ ਗਿਆ, ਜਾਂ ਇੱਥੇ ਕੋਈ ਅੱਛੇ ਗਾਹਕ ਮਿਲ ਗਏ, ਤੇ ਇਨਸ਼ਾਅੱਲਾ ਪ੍ਰੋਗਰਾਮ ਤੇ ਆਵੇ ਕਿ ਅਸੀਂ ਆਪਣੇ ਤੁਹਾਡੇ ਰੈਫਰੈਂਸ ਦੇ ਨਾਲ ਦੋਸਤਾਂ ਨੂੰ ਇਹ ਵੀ ਗੱਲ ਕਰਾਂਗੇ ਜੀ। ਕਿ ਸਾਡੇ ਜਿਹੜੇ ਜਾਨਵਰ ਨੇ ਇਹ ਮਾਸ਼ਾਅੱਲਾ ਹੁਣ ਇਸ ਏਜ ਦੇ ਵਿੱਚ, ਇਸ weight ਦੇ ਵਿੱਚ ਨੇ ਕਿ ਜਿਹੜੇ ਕੋਈ ਦੋਸਤ ਈਦ ਵਾਸਤੇ ਰੱਖਣਾ ਚਾਹੁੰਦੇ ਹੋਣ ਜਾਂ ਆਪਣੇ ਸ਼ੌਕ ਵਾਸਤੇ ਰੱਖਣੇ ਚਾਹੁੰਦੇ ਹੋਣ, ਉਹ ਇਨਸ਼ਾਅੱਲਾ ਉਸ ਮੌਜੂ ਉਸ ਮਿਆਰ ਦੇ ਮੁਤਾਬਕ ਅੱਛੇ ਨੇ। ਜੀ ਜੀ। ਅਗਰ ਕਿਸੇ ਦੋਸਤ ਅਹਿਬਾਬ ਨੂੰ ਚਾਹੀਦੇ ਹੋਣ ਤੇ ਜਨਾਬ ਇਨਸ਼ਾਅੱਲਾ ਅਸੀਂ ਫਰੋਖਤ ਵੀ ਕਰਾਂਗੇ ਇਨਸ਼ਾਅੱਲਾ। ਇਨਸ਼ਾਅੱਲਾ ਸਰ, ਉਹ ਤੁਹਾਡਾ ਨੰਬਰ ਤੁਸੀਂ ਨੰਬਰ ਹੁਣੀ ਬੋਲ ਦਿਓ, ਅਸੀਂ ਸਕਰੀਨ ਤੇ ਵੀ ਦੇ ਦਾਂਗੇ। ਹਾਂਜੀ 0300 613 4088 0300 613 4088। 4088। ਅੱਛਾ ਸਰ, ਦੋ ਚੀਜ਼ਾਂ ਬੜੀਆਂ ਇੰਪੋਰਟੈਂਟ ਹੁੰਦੀਆਂ ਨੇ ਕਾਰੋਬਾਰ ਕਰਨ ਵਾਸਤੇ, ਇੱਕ ਜਾਨਵਰ ਦੀ ਪਹਿਚਾਨ, ਦੂਸਰਾ ਜਾਨਵਰ ਦੀ ਰਿਹਾਇਸ਼। ਜੀ ਮਾਸ਼ਾਅੱਲਾ ਤੁਹਾਡਾ ਸ਼ੈੱਡ ਬੜਾ ਅੱਛਾ ਲੱਗਿਆ ਸਾਨੂੰ। ਤੁਸੀਂ ਇਹ ਜਿਹਾ ਸ਼ੈੱਡ ਕਿੰਨੀ ਜਗ੍ਹਾ 'ਚ ਬਣਾਇਆ ਹੈ? ਇਹਨਾਂ 60 ਬੱਚਿਆਂ ਵਾਸਤੇ ਕਿੰਨੀ ਜਗ੍ਹਾ ਰੱਖੀ ਹੈ? ਇਹ ਤਕਰੀਬਨ ਇੱਕ ਨਾਲ ਤਕਰੀਬਨ ਜਗ੍ਹਾ ਜੇ ਜਿਹੜੀ ਮੈਂ ਇਹਨਾਂ ਬੱਚਿਆਂ ਲਈ ਵਕਫ ਕੀਤੀ ਹੈ, ਤੇ ਉਸ ਤੋਂ ਇਲਾਵਾ ਇਹਨਾਂ ਦੀ ਬਸ ਕੀਤਾ ਹੈ ਸਾਈਡਾਂ ਸਪੋਰਟ ਵਗੈਰਾ ਕੀਤੀ ਹੈ ਕਿ ਜਾਨਵਰ ਆਜ਼ਾਦ ਆਪਣੀ ਮਰਜ਼ੀ ਨਾਲ ਜਿੱਧਰ ਵੀ ਜਾਣਾ ਚਾਹਣ ਜਾ ਸਕਦੇ ਨੇ, ਪਾਣੀ ਪੀਣ, ਚਾਰਾ ਖਾਣ, ਬਾਹਰ ਧੁੱਪ 'ਚ ਵੀ ਜਾ ਸਕਦੇ ਨੇ। ਅੱਛਾ, ਇੱਕ ਨਾਲ ਦੇ ਵਿੱਚ 60 ਤੋਂ ਜ਼ਿਆਦਾ ਜਾਨਵਰ ਰੱਖੇ ਜਾ ਸਕਦੇ ਨੇ? हाँ तकरीबन ईजी तो है ये 60 के, लेकिन मैक्सिमम 80 भी तुम ज़्यादा से ज़्यादा 80 भी रख सकते हो। फिर वो जानवर छोटे ने, जिन्हों जो है जानवर ਵੱਡੇ ਹੋਣਗੇ ਫਿਰ ਉਹਨਾਂ ਦੀ ਕਪੈਸਿਟੀ ਜਗ੍ਹਾ ਦੀ ਜ਼ਿਆਦਾ ਹੁੰਦੀ ਜਾਏਗੀ। ਸਰ ਕੋਈ ਐਸਟੀਮੇਟ ਇੱਕ ਛੋਟਾ ਦੱਸ ਦਿਓ, ਇੱਕ ਨਾਲ ਸ਼ੈੱਡ ਤਿਆਰ ਕਰਨ ਦਾ ਕਿੰਨਾ ਖਰਚਾ ਆ ਗਿਆ ਸੀ? ਮੈਕਸਿਮਮ ਕੋਈ 10 ਤੋਂ 15 ਲੱਖ ਰੁਪਇਆ ਦੇ ਸ਼ੈੱਡ ਦੇ ਉੱਤੇ ਖਰਚਾ ਆ ਹੀ ਜਾਂਦਾ ਹੈ ਅਗਰ ਅੱਛੇ ਤਰੀਕੇ ਨਾਲ ਤੁਸੀਂ ਬਣਾਉਂਦੇ ਹੋ ਤੇ। ਜੀ ਸਰ, ਬਹੁਤ ਸ਼ੁਕਰੀਆ, ਮਾਸ਼ਾਅੱਲਾ ਬੜੀ ਅੱਛੀ ਤੁਹਾਨੂੰ ਗੁਫ਼ਤਗੂ ਕੀਤੀ ਹੈ। ਅੱਲਾ ਨਿਗਹਿਬਾਨ।